जैतों की टीम फिरोजपुर वाले मुंडे बैठे ने सुखराज होरी इंजन इंजन ना इंजन थोड़ा थोड़ा पहले हौली चलता हूं 15 मिनट बाद देखी फिर किमें बोलता धन्यवाद कर लैन सीधे ही पै निकल हूं कैप्टन खत्ता चा 5 मिनट का खड़ा जज्बात ने अच मैथों उम्मीद यही करते ने भी आने सार पास इन्हों पै निकल बादल खड़ता जा पोतड़े फिर पोतड़े ना दे वधिया गल है बुजुर्ग नाल ने बुजुर्ग कह रहे ने कि छेती पहला पहला कले नौजवान सी चिट्टियां दाणी वाले बड़ी मुश्किल ना आए ने इधर नूं पहले तो उत्तों ही सी पंथ नूं ही पावांगे तकड़ी हैगी बाबे नानक दी मैं कहां बाबे नानक दी नहीं हैगी ओए बहादुर की तकड़ी ओए स्मैक बोली जांदी है हौली हौली मन्ने ने हुण आए ने आए ने कोई नहीं सब तो पहला सारे नूं मेरे वालों धन्यवाद भी है ते फतेह की सांझ पाई है वाहिगुरु जी का खालसा वाहिगुरु जी की फतेह मामा भैणा बैठिया ने जदों मामा का आशीर्वाद हो जाए भैणा दीआं दुआवां हो जाण भरावां का प्यार हो जाए बजुर्गों का आशीर्वाद हो जाए फिर कोई मैदान यह जहा नहीं हुंदा जिहड़ा बंदा फतेह ना कर सके सो मैं बहुत बहुत धन्यवाद करदा कि कबीलदारी के टाइम चो टाइम कढ के तुसीं इत्थे पहुंचे मामा खास तौर पर कोई बहुता मैं कोई लंबा चौड़ा भाषण नहीं देना मैं उत्थे कहिंदा हुंदा सी मेरे 32 दंद ने मेरे गल्लां कई सच्चियां हो जांदियां ने मैं पहला कहिंदा सी कि अकाली दल 1920 च शुरू 2019 च खत्म हो गया खत्म जिहड़े कहिंदे सी ना झाड़ू तीला तीला हो गया उहनां नूं आपदी तकड़ी दे रस्से सामभ के देखो तुसीं बाइबल कलाम वाले आए थे गुरु साहब की बेअदबी की ठीक है कैप्टन ने सजा नहीं दी सौ खा के पर सजा मिलू पर सजा कौन देगा गुरु आप देगा ना जिदे मूहरे आप हर रोज जाके कहने गुरु साधी रख्या करी जेड़ा साधी रख्या कर सकता वो आपकी रख्या भी कर सकता आप देगा गुरु साहब मस्से रंगण तो लैके देख लो जिन्हें गुरु ने मत्था लाया कुलां का नाश हो गया जी कुलां का हो गया इन्होंने भी काम इन्होंने गुरु साहब की बेअदबी की है जेड़े बाबे नानक की तकड़ी समझ के साडे बजुर्ग चार पीढ़ियां ते इन्हां नूं वोटां पाउंदे रहे उसे बाबे नानक दी इन्हां ने बाणी गलियां च रौणी रूड़ियां ते रौणी सजा मिलूगी और ना कसुन मारदा ना लत मारदा रब जदों मारदा मत मारदा इन्हां दी मत बजी हुई आ हां सजा मिली जांदी है सजा मिल रही है उहदी सोटी जदों चलदी है उहदा खड़का नहीं हुंदा सोटी चल रही है इन्होंने टब्बर पर जदों भी बादल परिवार से कोई ना कोई संकट आवे तो बादल साहब धर्म का सहारा लेंगे कोठली वागू शिवकली देने वाग सारी रात मच्छर मुच्छर जो खा के एक दिन कौड़ी खा के जो दिन चढ़ता है गुरु साहब की फोटो के पिछे रुक जाती आई है बादल जो संकट आंदा धर्म का सहारा लेंदे है फिर जो जो लोग ज्यादा नफरत कर लग गए रगाड़ी करके बाइबल कलाम करके जो ज्यादा नफरत कर लग गए लोग तो फिर सुखबीर होर ने सोचा भी लोग तो पिंडा च बढ़ नहीं देंदे होना भी दरबार साहब जाके सेवा सोई भांडे भूडे मांज लिए चलो जुटियां जातियां साफ कर लिए भी जे कि गल की मर्जे चाचे भतीजे साले चीजे सारी तुर गए बल साहब नू लै गए 92 साल के बजुर्ग नू भी नाल लै गए कहते बापू बहुत काम खराब है आ जाओ
ਉੱਥੇ ਫਿਰ ਕੀ ਹੋਇਆ? ਉੱਥੇ ਵੀ ਜਦੋਂ ਗਏ ਲੋਕਾਂ ਨੇ ਮਜ਼ਾਕ ਉਡਾਇਆ ਫਿਰ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਤੁਹਾਡੀ ਅਸਲੀਅਤ ਕੀ ਹੈ। ਉੱਥੇ ਮੱਤ ਵੱਜੀ ਹੋਈ ਸੀ, ਉਸ ਰੂਈ ਬਾਦ ਪਤਾ ਨਹੀਂ ਕੀ ਖਾ ਕੇ ਬੈਠਾ ਸੀ, ਅਕਾਲੀਆਂ ਨੂੰ ਇਹ ਦੱਸ ਦਿਓ ਭਗਵਾਨ ਭਗਵਾਨ ਕੀ ਗੱਲ ਚਾਹਿਆ ਸੀ। ਉਹਦੀ ਗੱਲ ਕਹੀ ਸੀ, ਜਿੰਨਾ ਬੂਟਾਂ ਨੂੰ ਤੁਹਾਡੇ ਹੱਥ ਲੱਗ ਗਿਆ ਲੋਕ ਉਹ ਬੂਟ ਨਹੀਂ ਪਾਉਂਦੇ, ਤੁਸੀਂ ਬੂਟ ਪਾਉਣ ਦੀ ਗੱਲ ਕਰਦੇ ਆ, ਸਹੀ ਹੈ ਨਾ? ਕਿਉਂਕਿ ਲੋਕਾਂ ਦੇ ਦਿਲ ਚ ਨਫ਼ਰਤ ਦਾ ਪਾਤਰ ਬਣ ਗਿਆ ਅਕਾਲੀ ਦਲ, ਇਹਨਾਂ ਨੇ ਧੋਖਾ ਕੀਤਾ ਸਾਡੇ ਨਾਲ, ਸਾਡੀਆਂ ਚਾਰ ਪੀੜ੍ਹੀਆਂ ਖਤਮ ਕਰਤੀ, ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ, ਆਪਦੇ ਇਹਨਾਂ ਦੇ ਮਹਿਲ ਪੈ ਗਏ, ਸਾਡੇ ਘਰ ਸਾਡੇ ਕੱਚੇ ਕੋਠੇ ਵੀ ਲੈ ਗਏ। ਕਿਉਂਕਿ ਤੁਸੀਂ ਪਿੰਡਾਂ ਵਾਲੇ ਬੈਠੇ ਹੋ, ਤੁਹਾਡੇ ਪਿੰਡ ਚ ਕੋਈ ਬੰਦਾ ਖੇਤੀ ਕਰਕੇ ਅਮੀਰ ਹੋਇਆ, ਗਰੀਬੀ ਆਈ ਹੋਈ ਤੇ ਖੇਤੀ ਕਰਕੇ ਅਮੀਰ ਕਿਵੇਂ ਹੋ ਗਏ ਨੇ? ਬਾਦਲ ਦਾ ਟੱਬਰ ਦੋ ਨਹਿਰਾਂ ਦਾ ਖੇਤਾਂ ਚ ਹੋ ਕੇ ਜਾਂਦੀਆਂ ਨੇ, ਆਪਾਂ ਟੁੰਬਲ ਲਾਉਂਦੇ ਰਹਿੰਦੇ ਨੇ, ਮਾਰੀ ਲੋ ਪੋਕੀਆਂ। ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ। ਜਦੋਂ ਵੀ ਜਿਹੜੇ ਕਾਗਜ਼ ਭਰਦੇ ਆ ਨਾ, ਇਲੈਕਸ਼ਨ ਲੜਨੀ ਹੋਵੇ ਕਾਗਜ਼ ਭਰਦੇ, ਤਾਂ ਦੱਸਣਾ ਪੈਂਦਾ ਵੀ ਮੇਰੇ ਕੋਲ ਕਿੰਨੀ ਜਾਇਦਾਦ ਹੈ, ਕਿੰਨੀ ਮੇਰੇ ਕੋਲ ਗੱਡੀ ਹੈ, ਗੱਡੀਆਂ ਨੇ ਗੱਡੀਆਂ ਦੀ ਕੀਮਤ ਕਿੰਨੀ ਹੈ, ਮੇਰੇ ਘਰ ਵਾਲੀ ਕੋਲ ਸੋਨਾ ਕਿੰਨਾ, ਸਾਰਾ ਕੁਝ ਦੱਸਣਾ ਪੈਂਦਾ। ਮੈਂ 2012 ਚ ਪਹਿਲੀ ਵਾਰੀ ਲੜਿਆ ਸੀ ਮੰਤਰੀ ਬਾਦਲ ਵੱਲੋਂ, ਪੀਪਲਸ ਪਾਰਟੀ ਲਹਿਰਾ ਕੇ ਮੈਂ ਹਾਰ ਗਿਆ ਸੀ। ਮੈਂ ਦੇਖਤਾ ਵੀ ਮੈਂ ਇੰਨੇ ਪੈਸੇ ਭਾਈ ਟੈਕਸ ਦੇ ਕੇ ਕਮਾਏ ਨੇ ਕਲਾਕਾਰੀ ਲਾਈਨ ਚ, ਹਾਰ ਗਿਆ ਮੈਂ, ਪਰ ਮੈਂ ਲੱਗਿਆ ਰਿਹਾ ਜੋ ਲੋਕਾਂ ਦੇ ਹੱਕ ਚ ਹਾਰ ਜਿੱਤ ਕੁਛ ਨਹੀਂ ਹੁੰਦੀ, ਲੋਕਾਂ ਦੇ ਹੱਕ ਚ ਹੈ। ਤਾਂ 2014 ਚ ਲੜਿਆ, ਤਾਂ 2012 ਨਾਲੋਂ ਮੇਰੀ ਜਾਇਦਾਦ ਘੱਟ ਗਈ, ਕਿਉਂਕਿ ਮੈਂ ਪੈਸੇ ਕਮਾਉਣ ਵਾਲੇ ਕੰਮ ਬੰਦ ਕਰ ਦਿੱਤੇ। ਹਾਂ ਮੈਂ ਕਲਾਕਾਰ, ਮੈਂ ਤਾਂ ਦਿੱਤਾ, ਮੈਂ ਤਾਂ ਕਰੋੜਾਂ ਰੁਪਇਆ ਮੈਂ ਕਮਾ ਸਕਦਾ ਸੀ ਯਾਰ ਫਿਲਮਾਂ ਚੋਂ, ਪਹਿਲੀ ਇਹਨਾਂ ਚੋਂ ਮੇਰੀ ਦਿਨੋਂ ਢਿੱਲੋਂ ਰਾਣਾ ਰਵੀਰ ਕਰਮੀ ਕਰੋਲ ਮੇਰੇ ਤਾਂ ਚੇਲੇ ਨੇ, ਮੈਂ ਤਾਂ ਲੈ ਕੇ ਆਇਆ ਨਾ। 14 ਚ ਮੈਂ MP ਬਣ ਗਿਆ, 17 ਚ ਮੈਂ ਜਲਾਲਾਬਾਦ ਤੋਂ ਲੜਿਆ, ਮੇਰੀ ਪ੍ਰੋਪਰਟੀ ਜਾਇਦਾਦ 14 ਨਵੰਬਰ ਵੀ ਨਾਲ ਜਿੱਤ ਗਿਆ ਸੀ। ਫਿਰ 19 ਚ ਐਤਕੀ ਸੰਗਰੂਰ ਤੋਂ ਲੜਿਆ, ਲੈ 17 ਨਵੰਬਰ ਘੱਟ ਗਈ। ਉਹ ਮੇਰੀ ਜਿੱਤ ਕੇ ਵੀ ਘਟੀ ਜਾਂਦੀ ਹੈ, ਇਹਨਾਂ ਦੀ ਹਾਰ ਕੇ ਵੀ ਟਿਕਣੀ ਚੌਗਣੀ ਹੋ ਜਾਂਦੀ ਹੈ। ਕਾਰਨ ਇਹ ਕਿ ਮੈਂ ਕਰਪਸ਼ਨ ਨਹੀਂ ਕਰਦਾ, ਮੇਰੇ ਕੋਲ 5 ਕਰੋੜ ਰੁਪਇਆ ਪਿਆ ਇਸ ਵਕਤ ਸੰਗਰੂਰ ਦੇ ਅਕਾਊਂਟ 'ਚ, ਪਰ ਉਹ ਮੇਰਾ ਨਹੀਂ ਹੈਗਾ, 1-1 ਰੁਪਇਆ ਲੋਕਾਂ ਦਾ ਮੇਰਾ ਹੈਗਾ। ਇਹਨੇ ਭਰੀ ਭਰੇ ਕਾਗਜ਼ ਅਨੰਨੀ ਸ਼ਾਨ ਹੈ। ਮੇਰਾ ਤਾਂ ਪੇਚਾ ਪਿਆ ਹੀ ਰਹਿੰਦਾ ਪਾਰਲੀਮੈਂਟ ਚ, ਕਿਸਮਤ ਨੀ ਹੁੰਦੀ ਹੈ ਨਾ, ਕਿਤੇ ਜਲ੍ਹਿਆਂਵਾਲੇ ਬਾਗ ਬਾਰੇ ਮੈਂ ਬੋਲੀ ਜਾਂਦਾ ਸੀ ਵੀ ਜਨਰਲ ਡਾਇਰ ਨੇ 13 ਅਪ੍ਰੈਲ 1919 ਨੂੰ 2000 ਬੰਦੇ ਨੂੰ ਜਲ੍ਹਿਆਂਵਾਲੇ ਬਾਗ ਸ਼ਹੀਦ ਕਰਕੇ, ਆਥਲੇ ਰੋਟੀ ਕਿੱਥੇ ਖਾਧੀ ਸੀ ਦੇ ਘਰੇ ਮੈਂ ਬੋਲੀ ਜਾਂਦਾ ਸੀ। ਉਹ ਬਾਹਰ ਸਕਰੀਨਾਂ ਲੱਗੀਆਂ ਨੇ, ਤੂੰ ਦੇਖ ਹੀ ਲੈ ਵੀ ਅੰਦਰ ਘਲਾੜ ਚਲੀ ਜਾਂਦਾ, ਜ਼ਰੂਰ ਬਾਹਰ ਨਹੀਂ ਹੈ ਬੱਚਾ, ਉਦੋਂ ਕੁੜੀ ਆ ਕੇ ਦਿਖਾਓ ਆ ਗਈ, ਇਹ ਤੂੰ ਛੁਪੀ ਕਿੱਥੇ ਰੱਖਾ ਸੀ? ਦੇਖਿਆ ਉਹਨਾਂ ਦਾ ਬੇਟਾ ਪੈਂਦੇ ਹੋਏ ਨੰਨੀ ਸ਼ਾਨ ਨੇ ਬਠਿੰਡੇ ਤੋਂ ਕਾਗਜ਼ ਭਰਿਆ ਸੀ, ਬਾਕੀ ਅਰਬਾਂ ਖਰਬਾਂ ਦਾ ਚਲੋ ਲਿਖ ਲਈ ਮਾਂ ਦੇ ਇੰਨੇ ਪੈਸੇ ਨੇ, ਕੱਲਾ ਸਿਉਣਾ ਸਿਉਣੇ ਵਾਲੇ ਕਾਲਮ ਚ ਕਿੰਨਾ ਲਿਖਿਆ, ਮਾਵਾਂ ਭੈਣਾਂ ਬੈਠੀਆਂ ਨੇ, ਸਾਡੀਆਂ ਮਾਵਾਂ ਦੇ, ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ ਨੱਕ ਤੇ ਕੰਨ ਸੋਨੇ ਨੇ, ਚਾਚਾ ਹੁੰਦਾ ਕੁੜੀਆਂ ਨੂੰ ਸੋਨਾ ਪਾਉਣ ਦਾ,
ਸਾਡੇ ਕੋਲ ਪੈਸੇ ਹੈ ਨਹੀਂ, ਕੀ ਕਰੀਏ, ਗਰੀਬੀ ਹੈ, ਘਰ ਬੈਠੇ ਨੇ। ਤੁਹਾਨੂੰ ਪਤਾ ਕਿੰਨਾ ਸਿਆਉਣਾ ਲਿਖਿਆ ਉਹਨੇ ਬਾਦਲਾਂ ਦੀ ਮੂੰਹ ਨੇ ਵੀ ਮੇਰੇ ਕੋਲ ਇੰਨਾ ਸਿਆਉਣਾ, ਕੋਈ ਦਿਲ ਦੀ ਮਰੀਜ਼ ਤਾਂ ਨਹੀਂ ਹੈਗੀ। ਮੈਂ ਦੱਸਣ ਲੱਗਿਆ ਹਾਂ 23.5 ਕਿਲੋ ਆਪ ਲਿਖਿਆ, ਮੈਂ ਨਹੀਂ ਲਿਖਿਆ, ਆਪ ਲਿਖਿਆ ਬਠਿੰਡੇ ਦੇ ਕਾਗਜ਼ਾਂ 'ਚ 23.5 ਕਿਲੋ ਸੋਨਾ। ਕਿੱਥੋਂ ਆਇਆ ਸੋਨਾ? ਇਹ ਆਪਣਾ ਸੋਨਾ ਹੈ, ਇਹ ਆਪਣੇ ਜਵਾਕਾਂ ਦੇ ਹਿੱਸੇ ਦੀ ਪੜ੍ਹਾਈ ਖਾਂਦੇ ਨੇ ਤਾਂ ਸੋਨਾ ਬਣਦਾ, ਆਪਣੇ ਨੌਜਵਾਨ ਮੁੰਡੇ ਕੁੜੀਆਂ ਦੇ ਰੋਜ਼ਗਾਰ ਦੇ ਹਿੱਸੇ ਦੀ ਕਮਾਈ ਖਾਂਦੇ ਨੇ ਤਾਂ ਸੋਨਾ ਬਣਦਾ, ਆਪਣੇ ਬਜ਼ੁਰਗਾਂ ਦੇ ਇਲਾਜ ਦੇ ਹਿੱਸੇ ਦੀ ਦਵਾਈ ਖਾਂਦੇ ਨੇ ਤਾਂ ਸੋਨਾ ਬਣਦਾ। ਸਾਡੇ ਸਾਡੇ 23 ਕਿਲੋ ਗਰੀਬ ਦੇ ਘਰੇ ਦਾਣੇ ਨਹੀਂ ਹੈਗੇ ਜਾਂ ਸੋਨਾ ਨਹੀਂ ਕਰਦੇ ਹੈ, ਕਿੱਥੋਂ ਆਇਆ ਸੋਨਾ? ਨਹੀਂ ਬੋਲਦੇ ਕਿਉਂ ਨਹੀਂ ਤੁਸੀਂ? ਬੋਲੋ ਹਾਂ ਜਾਂ ਫਿਰ ਸਾਥ ਦਿਓ ਸਾਡਾ, ਜਾਂ ਸਾਥ ਦਿਓ ਕੇਜਰੀਵਾਲ ਦੇ ਸਿਪਾਹੀ ਆ ਤੁਸੀਂ ਦੇਖ ਲੋ ਦਿੱਲੀ ਦੇ ਵਿੱਚ ਜਿਹੜਾ ਪੁਲ 350 ਕਰੋੜ ਚ ਬਣਾਉਣਾ ਸੀ ਉਹ 200 ਕਰੋੜ ਚ ਬਣਾ ਕੇ ਬਾਕੀ 200 ਕਰੋੜ ਦੀਆਂ ਦਵਾਈਆਂ ਹੀ ਫ੍ਰੀ ਕਰਕੇ ਸਾਰੀ ਦਿੱਲੀ ਨੂੰ ਝਟਕੋ ਸਾਰਾ ਲਾ ਦਿੱਤੀ। ਕਿਤੇ ਇੱਕ ਸਕੂਲ ਹਸਪਤਾਲ 'ਚ ਨਾ 2 ਰੁਪਈਆਂ ਦੀ ਪਰਚੀ ਕੱਟਣ ਲੱਗ ਗਈ ਕੋਈ, ਕੇਜਰੀਵਾਲ ਸਾਹਿਬ ਨੂੰ ਪਤਾ ਲੱਗ ਗਿਆ ਮੁੱਖ ਮੰਤਰੀ 2 ਰੁਪਈਆਂ ਦੀ ਪਰਚੀ ਉੱਕਰ ਵਾਸਤੇ ਹਸਪਤਾਲ 'ਚ ਗਏ ਸੀਗੇ, 2 ਰੁਪਏ ਦੀ ਪਰਚੀ ਕਿਵੇਂ ਕੱਟ ਗਈ ਸੀ? 2 ਰੁਪਈਆਂ ਦੀ 20 ਕਰੋੜ ਦੀ ਆਪਾਂ ਖਬਰ ਪੜ੍ਹ ਲਓ, ਸਾਡੇ ਕੋਈ ਛੋਟਾ ਮੋਟਾ ਚੋਰੀ ਹੋ ਸਕਦਾ। ਸੱਚੀਆਂ ਨੇ, ਦਿਲ ਨੂੰ ਚੱਜਦੀਆਂ ਨੇ, ਤਾੜੀਆਂ ਮਾਰ ਕੇ ਹੌਸਲਾ ਵਧਾਓ ਸਾਡੀ ਵੀ। ਸੋ ਵੀਰੋ ਅੱਛਾ ਇੱਕ ਗੱਲ ਥੋੜੀ ਜਿਹੀ ਵਧੀਆ ਲੱਗ ਗਈ, ਮੈਂ ਗੱਡੀ 'ਚ ਬਹਿ ਕੇ ਮੇਰੇ ਕੋਲ ਵੀਡੀਓ ਜੀ ਆਈ ਰਹਿੰਦੀ ਮੇਰੇ ਕੋਲ, ਜਿਵੇਂ ਮਰਜ਼ੀ ਲੀਡਰ ਦੇ ਮੂਹਰੇ ਮੈਂ ਕਰਦਾ, ਮੀਡੀਆ ਆਏ ਖੜੇ ਨੇ ਬਾਦਲ ਦੇ ਮੂਹਰੇ, ਸੁਖਬੀਰ ਬਾਦਲ ਦੇ ਮੂਹਰੇ, ਮਜੀਠੀ ਦੇ ਮੂਹਰੇ ਮੈਂ ਕਰਦੋ, ਭੱਠਾ ਦੇ ਮੂਹਰੇ, ਭੁਜਿੰਦਰ ਸਿੰਗਲੇ ਦੇ ਮੂਹਰੇ, ਕੇਵਲ ਢਿੱਲੋਂ ਦੇ ਮੂਹਰੇ, ਕੈਪਟਨ ਦੇ ਮੂਹਰੇ, ਇੱਕ ਵਾਰ ਮੇਰਾ ਨਾਂ ਲੈ ਦੋ ਭਾ ਮਾਰ ਦੇ ਨਾ ਯਾਰ, ਬੈਠੋ ਕੌਣ ਅੱਡੇ ਨੇ ਯਾਰ, ਮੈਂ ਕੋਈ ਵੱਡਾ ਲੀਡਰ ਨਹੀਂ, ਮੈਂ ਤਾਂ ਨਿੰਦਰ ਮਾਸਲ ਦਾ ਮੁੰਡਾ ਲੱਗਣਗੀਆਂ। ਜੇ ਸ਼ਾਮ ਨੂੰ ਕਰਨਾ ਹੋਵੇ ਤਾਂ ਸਮਾਨ ਹੋਰ ਵੀ ਲੱਗੂ। ਆ ਤੁਸੀਂ ਹਾਥੀ ਆ ਜਾਂਦੇ ਨੇ ਇੱਥੋਂ ਡਰਦੇ ਨੇ, ਇਸ ਗੱਲ ਤੋਂ ਡਰਦੇ ਨੇ ਬਸ, ਮੈਂ ਕਿਉਂ ਡਰਦਾ? ਸੋ ਵੀਰੋ ਏਕਤਾ ਰੱਖਿਓ, ਪੰਜਾਬ ਨੂੰ ਬਦਲਣਾ ਤਾਂ ਤੁਹਾਨੂੰ ਬਦਲਣਾ ਪਊਗਾ ਪਹਿਲਾਂ। ਇੱਕ ਮੌਕਾ ਹੋਰ ਦਿਓ ਜੀ, 5ਵੀਂ 6 ਸਾਲ ਦਾ ਯੋਜਨਾ, 6ਵੀਂ 5 ਸਾਲ ਦਾ ਯੋਜਨਾ ਨਹੀਂ ਮੁੱਕਦੀ ਇਹਨਾਂ ਦੀ, 93 ਸਾਲ ਦਾ ਹੋ ਗਿਆ। ਦੇਖੋ ਹਰੇਕ ਮਹਿਕਮੇ 'ਚ ਰਿਟਾਇਰਮੈਂਟ ਹੈ, 58 ਸਾਲ ਤੇ ਪੰਜਾਬ ਦੇ ਮੁਲਾਜ਼ਮ ਰਿਟਾਇਰ ਹੋ ਜਾਂਦੇ, 60 ਸਾਲ ਤੇ ਸੈਂਟਰ ਵਾਲੇ ਹੋ ਜਾਂਦੇ, ਆ ਲੀਡਰੀ ਰਿਟਾਇਰ ਹੀ ਨਹੀਂ ਹੁੰਦੇ ਯਾਰ। 93 ਸਾਲ ਦਾ ਹੋ ਗਿਆ ਵੱਡਾ ਬਾਦਲ, ਦੁਨੀਆਂ ਨੇ ਇੱਧਰੋਂ ਫੜਦੇ ਨੇ, ਦੁਨੀਆਂ ਨੇ ਇੱਧਰੋਂ ਫੜਦੇ ਨੇ, ਐਂ ਹੁੰਦੇ ਨੇ। ਆਹ ਸਰ ਕਹਿੰਦਾ ਇੱਕ ਮੌਕਾ ਹੋਰ ਦਿਓ ਸੇਵਾ ਕਰਾਂਗੇ, ਉਹ ਮੈਂ ਕਿਹਾ ਤੇਰਾ ਸੇਵਾ ਕਰਾਉਣ ਦਾ ਟਾਈਮ ਹੋਵੇ ਬਾਬਾ, ਉਹ ਬਹਿ ਜਾ ਓਏ ਬਹਿ ਜਾ, ਤੇਰੇ ਹਾਣ ਦੇ ਦਰਖਤ ਵੀ ਸੁੱਕ ਗਏ ਪੰਜਾਬ ਚੋਂ, ਬਸ ਕਰੋ ਕਰ ਲੈਣ ਦੇ ਨਵੇਂ ਮੁੰਡਿਆਂ ਨੂੰ ਕੋਈ ਕੰਮ, ਹੜਦੂ ਹੀ ਨਹੀਂ ਪਿੱਪਲ ਦੇ ਪੱਤਿਆਂ ਵੇ ਗਾਂਧੀ ਖੜ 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 ਲਾਈ ਹੈ, ਪੱਜ ਚੜ ਗਏ ਪੁਰਾਣੇ ਬਾਦਲ ਸਾਹਿਬ ਮੁੱਖ। ਸੋ ਦੋਸਤੋ ਮੈਂ ਕਿਹਾ ਜੀ ਇੱਕ ਦਿਨ ਘਰੋਂ ਨਾ ਨਿਕਲਾਂ ਮੈਨੂੰ ਐਂ ਲੱਗਣ ਲੱਗ ਜਾਂਦਾ ਵੀ ਮੈਂ ਧਰਤੀ ਤੇ ਬੋਝ ਆ ਗਿਆ, ਅੱਜ ਕਾਲੇ ਨਹੀਂ ਕੱਢੀਆਂ ਬਾਦਲਾਂ ਨੂੰ।
अज ना सच दसे जी सुगीरो थोड़े नाल हाँ थोड़े वर्गे अं रहा आ कर दे नवी अपी मैं कोई फूं फा नहीं करता आ खड़े अं जाऊंगा बिजली मुंडे फोटो कराने सैल्फिया कराने कर लो एक पास तो आ प्यार मिलता कि तुम आ बैठे हो देखो छोटा हाथी भरया पे उधर देखो इधर इधर का छोटा हाथी भी भरे पे मतलब एक पास तो आ प्यार है मावं सिर पड़ोस दया ने जोदा है पुत भैन दुआवा दिदिया ने एक पास तो आ प्यार है तो दूजे पास काली कान असी लीडर ने उन्होंने एक बार हाथ मिला के महाराज की सहु उंगल गिणनिया पैदा ने कि पूरी ने जै गए कभी हुए आई फर्क है बस कौन सोचा बाबा थोड़ा आशीर्वाद चाहिए बदला देखो दुनिया तो हरेक ने जाना है पर मेरे दिल की तमन्ना यह है थोड़े दुनिया के जाने तो पहला पहला थोड़ी अखा यह दिखाना है कि साडा पंजाब की पार्टी से चढ़ गया साडे जवाब भी कुछ बन गए दुनिया तो हरेक ने जाना बारी आपको अपनी के नेड़े दे दी सो पंजाब नूं दुबारे पंजाब बनाउणा है सासी तां भज्जी जांदी आ आईलेट्स करके बची लेने साढ़े तो मापे कहते ने भाजा पुत इतों सत बैंक लै छे बैंक लै भाजा इतों सब तो जखेज धरती के मालिक दूर सौ मरदा ने डरा कर दी साड़ी धरती एक साल च मैं पूरी दुनिया घूमी है न्यूजीलैंड तो लैके कैलीफोर्निया तक कितने भी ऐसी धरती नहीं हैगी नब्बे मन झोना सठ मन कणक पैदा करते नहीं आप डेढ़ सौ मन दाने पैदा करने धरती के माल भी भजी जाने से क्यों बची जाने क्योंकि जेडे बूढ़े लाए थे ना पांच लीटर आपके हक बहुत बारी भुगत गई वो अपने हक एक बार उन्होंने अपने हक कानून नहीं बनाए उन्होंने भुखे मारते डब्बा का कोई कसूर नहीं होंगे डब्बे तो उधर ही जाते हैं जिधर इंजन जाता है हम इंजन ही नब्बे नब्बे साल पुराने लाई बैठो मैं क्या करूं डीजल वाले भी बंद हो गए दिल्ली वाले ने इंजन बदल लिया दिल्ली बाकी चढ़ उन्होंने लेटेस्ट मॉडल ला लिया अरविंद केजरीवाल कोरे वाले भी हाँ तो कोरे वाले कहते हैं हाँ वो चाकू जरा कोरे बंद सो इस करके इंजन बदल लो गति पार्टी चढ़ी हुई है इंजन बदल लो आही मेरी बेनती है साडा हर एक प्रोग्राम देखण अते साडे नाल जुड़न लई सबसक्राइब करो बनेरा टीवी अते नोटिफिकेशन लई बेल आइकन ते क्लिक करो।